ਸ਼ਾਇਦ ਹੁੰਦਾ ਰੱਬ ਤਾਂ ਮੈਨੂੰ ਬਾਹੋਂ ਫੜ ਰੋਕ ਲੈਂਦਾ। ਮੰਦਿਰ 'ਚ ਹੋਏ ਬਲਾਤਕਾਰ ਨੂੰ ਕੋਈ ਸਜ਼ਾ ਪੁਰਜ਼ੋਰ ਦਿੰਦਾ। ਹੁੰਦੀ ਬੇਅਦਬੀ ਗੁਰਦੁਆਰੇ ਵਿੱਚ ਦੋਸ਼ੀ ਦੀ ਘੰਡੀ ਵੀ ਮਰੋੜ ਦਿੰਦਾ। ਨਾ ਵੜਦੇ ਮਿਲਟਰੀ ਟੈਂਕਾਂ ਵਾਲੇ ਸਮਝਾ ਬੁਝਾ ਕੇ ਤੋਰ ਦਿੰਦਾ। ਸ਼ਾਇਦ ਹੁੰਦਾ ਰੱਬ ਤਾਂ ਮੈਨੂੰ ਬਾਹੋਂ ਫੜ ਰੋਕ ਲੈਂਦਾ। ਮਸਜਿਦ ਵਾਲੇ ਜਿਹਾਦੀ ਨੂੰ, ਮਾਨਵ ਬੰਬ ਬਣੇ ਅਪਰਾਧੀ ਨੂੰ, ਯਿਸ਼ੂ ਨੂੰ ਚੜ੍ਹੀ ਸੂਲੀ, ਕਰਾਸ 'ਤੇ ਹੋਈ ਬਰਬਾਦੀ ਨੂੰ, ਇਜ਼ਰਾਈਲ ਤੇ ਫਲਸਤੀਨ ਵਿੱਚ ਚੱਲੀ ਇਨਸਾਨਾਂ ਦੀ ਬਰਬਾਦੀ ਨੂੰ ਕੋਈ ਕਰਕੇ ਚਮਤਕਾਰ ਕਿਉਂ ਨਹੀਂ ਰੋਕ ਦਿੰਦਾ। ਸ਼ਾਇਦ ਹੁੰਦਾ ਰੱਬ ਤਾਂ ਮੈਨੂੰ ਬਾਹੋਂ ਫੜ ਰੋਕ ਲੈਂਦਾ। ਸ਼ਾਇਦ ਹੁੰਦਾ ਰੱਬ ਤਾਂ ਮੈਨੂੰ ਬਾਹੋਂ ਫੜ ਰੋਕ ਲੈਂਦਾ। ਮੈਂ ਵਪਾਰ ਕਰਦਾ ਦੁੱਖਾਂ ਦਰਦਾਂ ਦਾ, ਪਿਛਲੇ ਜਨਮ 'ਚ ਹੋਈਆਂ ਭੁੱਲਾਂ ਤੇ ਉਹਨਾਂ ਤੋਂ ਬਣੇ ਦਰਦਾਂ ਦਾ। ਇਹ ਭੋਲੇ ਲੋਕ ਮੇਰੇ ਲਈ ਸਭ ਕੁਝ ਕਰਦੇ ਨੇ। ਮੈਂ ਇਹਨਾਂ ਦਾ ਮਾਨਸਿਕ ਤੇ ਆਰਥਿਕ ਰੱਜ ਰੱਜ ਕੇ ਸ਼ੋਸ਼ਣ ਕਰਦਾ ਹਾਂ। ਮੈਂ ਅੱਜ ਦਾ ਬਾਬਾ, ਪਾਖੰਡੀ ਸਿਰੇ ਦਾ, ਇਹਨਾਂ ਲੋਕਾਂ ਦਾ ਵਪਾਰ ਕਰਦਾ ਹਾਂ। ਮੈਂ ਬਾਬਾ ਬਣ ਕੇ ਸਭ ਕੁਝ ਰੱਬ ਤੇ ਮੜਦਾ ਹਾਂ। ਮੈਂ ਪਖੰਡੀ ਬਾਬਾ, ਇਹਨਾਂ ਲੋਕਾਂ ਦਾ ਵਪਾਰ ਕਰਦਾ ਹਾਂ। ਮੈਂ ਪਖੰਡੀ ਬਾਬਾ, ਇਹਨਾਂ ਲੋਕਾਂ ਦਾ ਵਪਾਰ ਕਰਦਾ ਹਾਂ। ਲੋਕੋ, ਇੱਕ ਦੂਜੇ ਦਾ ਸਾਥ ਦਿਓ। ਜਿੰਨਾ ਹੋ ਸਕੇ ਦਿਮਾਗ ਨਾਲ ਜਵਾਬ ਦਿਓ। ਸਾਂਭੋ ਆਪਣੀ ਫਸਲ ਤੇ ਨਸਲ ਨੂੰ। ਤਰਕ ਸੋਚ ਵਿਚਾਰ ਵਰਗਾ ਖੁਆਬ ਦਿਓ। ਤਰਕ ਸੋਚ ਵਿਚਾਰ ਵਰਗਾ ਖੁਆਬ ਦਿਓ। ਸਤਿ ਸ਼੍ਰੀ ਅਕਾਲ ਜੀ।